ਵੈਲਕਮ ਆਈ ਤੁਹਾਡਾ ਸਾਰਿਆਂ ਦਾ ਆਪਣੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਤੇ ਅੱਜ ਦਾ ਵਲੌਗ ਵੈਸੇ ਤੁਹਾਨੂੰ ਥੰਬਨੇਲ ਤੋਂ ਪਤਾ ਲੱਗ ਹੀ ਗਿਆ ਹੋਣਾਗਾ ਵੀ ਆਪਾਂ ਫੋਰਡ ਦਾ ਵੀ ਕੰਮ ਕਰਾਉਣਾਗਾ ਤੇ ਨਾਲੇ ਜੌਂਡੀਆ ਦਾ ਵੀ, ਜਿਹੜੀ ਇਹ ਸੀਟੀ ਮਾਰ ਲਾਵੇ ਨਾਲੇ ਸਲਾਂਸਰ ਆਪਾਂ ਥੱਲੇ ਨੂੰ ਕੱਢ ਦੇਣਾਗਾ, ਉਹ ਵੀ ਤੁਹਾਨੂੰ ਦੇਖਣ ਨੂੰ ਮਿਲੂਗਾ। ਚਲੋ ਫਿਰ ਚੱਲਦੇ ਆ। ਪਹਿਲਾਂ ਆਪਾਂ ਨਾ ਜਿੱਥੇ ਆਪਣੀ ਵਰਕਸ਼ਾਪ ਆ ਉੱਥੇ ਜਾਣਾਗਾ ਤੇ ਆਪਾਂ ਜੌਂਡੀਅਰ ਪਿੱਛੇ ਰੂਟਾਵੇਟਰ ਪਾ ਕੇ ਲੈ ਕੇ ਚੱਲਾਂਗੇ, ਕਿਉਂਕਿ ਫਿਰ ਰੂਟਾਵੇਟਰ ਦਾ ਕੰਮ ਵੀ ਹੋ ਜੂ ਨਾਲੇ ਇਹਦਾ ਵੀ ਹੋ ਜੂਗਾ। ਤੇ ਰੂਟਾਵੇਟਰ ਆਪਣਾ ਥੋੜਾ ਜਿਹਾ ਜਾਣੀ ਕਿ ਕਿਤੋਂ ਉਹਦਾ ਆਇਲ ਵਗੈਰਾ ਚੇਂਜ ਕਰਨਾ, ਇੱਕ ਤਾਂ ਹੋਰ ਕੰਮ ਜੇ ਨੇ ਉਹਦੇ, ਤੇ ਉਹ ਸਾਰਾ ਕੁਝ ਕਰਾਉਣਾਗਾ। ਤੇ ਚਲੋ ਫਿਰ ਕਰਦੇ ਆ ਇਹਨੂੰ ਚੋਬਰ ਨੂੰ ਸਟਾਰਟ। ਤੇ ਰਾਤ ਯਾਰ ਇਹ ਬਾਹਰ ਹੀ ਰਹਿ ਗਿਆ, ਅੰਦਰ ਕਰਨਾ ਭੁੱਲ ਗਿਆ ਮੈਂ। ਜਦੋਂ ਲਾਈਵ ਦੇ ਚੱਕਰ 'ਚ ਮੈਂ ਅੰਦਰ ਤਾਂ ਚਲਿਆ ਗਿਆ ਸੀਗਾ, ਉਸ ਤੋਂ ਬਾਅਦ ਮੈਂ ਅੰਦਰ ਕਰਨਾ ਹੀ ਭੁੱਲ ਗਿਆ। ਚਲੋ ਕੋਈ ਨਾ, ਹੁਣ ਇਹਨੂੰ ਸਟਾਰਟ ਕਰਦੇ ਆ ਤੇ ਫਿਰ ਲੈ ਕੇ ਚੱਲਦੇ ਆ ਕਿਰਾ। ਦੇਖਿਓ ਹੁਣ ਤੁਸੀਂ ਬਿਨਾਂ ਦੇਖਿਓ, ਇੱਕ ਚੀਜ਼ ਤੁਹਾਨੂੰ ਮੈਂ ਦੱਸਣਾ ਚਾਹੂੰਗਾ। ਅੱਜ ਮੈਂ ਅੱਗੇ ਤੁਹਾਨੂੰ ਹੀਟਰ ਦੇ ਨਾਲ ਸਟਾਰਟ ਕਰਕੇ ਦਿਖਾਉਣਾ, ਅੱਜ ਮੈਂ ਬਿਨਾਂ ਹੀਟਰ ਤੋਂ ਸਟਾਰਟ ਕਰਕੇ ਦਿਖਾऊँ। ਤੁਸੀਂ ਆਪ ਹੀ ਦੇਖ ਲਿਓ ਵੀ ਕਿੰਨਾ ਜ਼ੋਰ ਪੈਂਦਾ ਗਿਆ ਤੇ ਕਿੰਨੀ ਲੇਟ ਸਟਾਰਟ ਹੋ। ਦੇਖਿਓ ਆ ਮੈਂ ਸੈਲਫ ਮਾਰਤੀ, ਦੇਖੋ ਦੇਖੋ ਤੁਸੀਂ ਆਪ ਹੀ ਦੇਖੋ। ਕਿੰਨਾ ਟਾਈਮ ਲੈ ਗਿਆ ਸਟਾਰਟ ਹੋਣ 'ਚ, ਇਹੀ ਚੱਕਰ ਪੈਂਦਾ ਗਾ ਬਸ। ਜੇ ਹੀਟਰ ਲਾਇਆ ਹੁੰਦਾ ਮਿੰਟ 'ਚ ਸਟਾਰਟ ਹੋ ਜਾਂਦਾ। ਚਲੋ ਕੋਈ ਨਾ, ਹੁਣ ਆਪਾਂ ਗੇਟ ਖੋਲਦੇ ਹਾਂ। ਇੱਕ ਵਾਰ ਤੁਹਾਨੂੰ ਮੈਂ ਦਿਖਾਉਣਾ ਹੀ ਸੀਗਾ ਸਟਾਰਟ ਕਰਕੇ। ਲਓ ਜੀ, ਆਪਾਂ ਬਾਹਰਲੇ ਘਰੇ ਆ ਗਏ ਸੀਗੇ ਤੇ ਹੁਣ ਪਾਉਣ ਲੱਗਿਆ ਰੂਟਾਵੇਟਰ। ਤੇ ਆਹ ਸੀਗਾ ਚਾਚਾ। ਚਾਚਾ ਸਤਿ ਸ੍ਰੀ ਅਕਾਲ ਬੁਲਾਏ ਸਾਰਿਆਂ ਨੂੰ। ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆਏ ਓਕੇ ਬਾਈ ਵੀ ਕਹਿਤਾ ਸਤਿ ਸ੍ਰੀ ਅਕਾਲ ਕਹਿ ਕੇ। ਚਲੋ ਵੀ ਪਾਉਣੇ ਆ ਲਿੰਕਾਂ ਤੇ ਤੁਹਾਨੂੰ ਵੀ ਨਾਲ ਦੀਆਂ ਦਿਖਾਉਣੇ ਆ। ਲਓ ਜੀ, ਰੂਟਾਵੇਟਰ ਆਪਾਂ ਪਾ ਲਿਆ। ਕੱਢ ਜਾ ਬਾਹਰ, ਕੱਢ ਲਈਏ ਪਹਿਲਾਂ ਟਰੈਕਟਰ ਥੋੜਾ ਜਿਹਾ ਮੂਹਰ ਨੂੰ ਕਰਕੇ, ਫਿਰ ਤੇ ਕ੍ਰੋਸ ਸੈੱਟ ਜਿਹਾ ਕਰਕੇ ਰੱਖ ਲਿਆ। ਹੁਣ ਚਾਚਾ ਕ੍ਰੋਸ ਸੈੱਟ ਕਰਕੇ ਧਰ ਦੂਗਾ। ਇਹ ਥੋੜਾ ਜਿਹਾ ਇਹਨੂੰ ਇੱਥੇ ਹਾਂ ਉੱਤੇ ਪਾ ਦੇ, ਇਹਦੇ 'ਚ ਇੱਥੋਂ ਨਹੀਂ ਡਿੱਗਦਾ। ਹਜੇ ਥੱਲੇ ਚਾਚੇ ਨੇ ਨਾ ਰੋਟੀ ਖਾਣੀ ਹੈ, ਇਸ ਕਰਕੇ ਪਹਿਲਾਂ ਆਪਾਂ ਉੱਧਰਲੇ ਘਰੇ ਜਾ ਕੇ ਟਰੈਕਟਰ ਖੜਾਉਣੇ ਆ, ਫਿਰ ਉਸ ਤੋਂ ਬਾਅਦ ਰੋਟੀ ਖਾ ਕੇ ਫਿਰ ਤੁਰਾਂਗੇ। ਲਓ ਜੀ, ਟਰੈਕਟਰ ਆਪਾਂ ਇੱਧਰ ਲਾਤਾ ਆਪਣੀ ਦੇਹਲੀ ਦੇ ਉੱਤੇ ਚੜਾ ਕੇ ਜੀ, ਕਿਉਂਕਿ ਜੇ ਆਪਾਂ ਇੱਧਰ ਕਿਤੇ ਹੋਰ ਸਾਈਡ ਤੇ ਖੜਾਉਂਦੇ ਇੱਥੇ ਫਿਰ ਟਰੈਕਟਰ ਦੇ ਟਾਇਰ ਦੁਬਾਰੇ ਲਿਬੜ ਜਾਣੇ ਸੀਗੇ, ਤਾਂ ਕਰਕੇ ਮੈਂ ਉਰੀ ਖੜਾਤਾ ਦੇਹਲੀ ਤੇ ਹੀ। ਆਪੀ ਉੱਧਰ ਦੀ ਗੱਡੀ ਜਾਣਗੇ ਲੋਕ ਜੀ ਨੇ ਕੱਢਣਾ। ਕੀ ਚਾਬੀ ਲੈ ਕੇ ਦੇਵਾਂ ਗੱਡੀ ਦੀ? ਉਹ ਸਾਫ਼ ਕਰਨੀ ਆ ਨਾ। ਚਲੋ ਸਾਫ਼ ਕਰਦੇ ਆ, ਗੱਡੀ ਦੀ ਚਾਬੀ ਚੱਕ ਕੇ ਲਿਆਉਣਾ ਮੈਂ। ਚਾਚਾ ਮੈਂ ਡੈਡੀ ਨੂੰ ਜਾਣ ਬੁੱਝ ਕੇ ਕਹਿਤਾ ਵੀ ਨਾ ਚਾਚੇ ਨੇ ਕੁਝ ਪੁੱਛਣਾ ਗਾ ਵੀ ਬਾਹਰ ਆਏ, ਹੋਰ ਜਾਈ ਚੋਂ ਕੱਢਿਆ ਡੈਨ ਕੇ ਡੈਡੀ। ਦੇਖਦੇ ਹੁਣ ਡੈਡੀ ਆਉਂਦਾ ਗਾ। ਕੰਮ ਸੀਗਾ ਕੋਈ ਚਾਚੇ ਨੂੰ। ਚਾਚਾ ਕੀ ਕੰਮ ਸੀ ਦੱਸ ਦੇ। ਬਿਸਤਰੇ 'ਚੋਂ ਕੱਢਣ ਦੇ ਮਾਰੇ ਨੂੰ ਹੀ ਸੱਦ ਲਿਆ, ਦੇਖ ਲਓ। ਬਾਹਰ ਤਾਂ ਹੀ ਸਾਫ਼ ਕਰਨੀ ਐ ਪੁੱਛਣਾ ਸੀਗਾ। ਚੰਗਾ ਫਿਰ ਮੈਂ ਨਾ ਚੱਲ ਬਾਹਰੋਂ ਗੱਡੀ ਤੋਂ ਚੱਲ ਲੈ ਫੇਰ ਤਾਂ ਧੋਤੀ ਗਈ। ਚੱਲ ਆ ਜਾ। ਨਹੀਂ ਦੱਸੋ ਅੰਦਰੋਂ ਤੱਕ ਹੋ ਗਈ ਸਾਫ਼? ਨਾ ਬਸ ਸਾਡੇ ਨਾ ਭੱਠੀ ਲਵੇ ਆ ਡੀਜ਼ਲ ਪਿਆ ਹੁੰਦਾ, ਇਹ ਨਾ ਮੈਂ ਮਤਲਬ ਵੀ ਸਮੋਕ ਸਿਸਟਮ 'ਚ ਪਾ ਕੇ ਮਚਾ ਦਿੰਦਾ। ਚਾਚਾ ਤੀਜੇ ਦਿਨ ਭਰ ਕੇ ਰੱਖ ਦਿੰਦਾ ਗਾ ਭੱਠੀ 'ਚ ਅੱਗ ਮਚਾਉਣ ਲਈ। ਹੁਣ ਮੈਂ ਫੇਰ ਇਹਨੂੰ ਲੈ ਕੇ ਚੱਲਿਆ, ਥੋੜ੍ਹਾ ਹੀ ਪਾਵਾਂਗੇ ਅੱਜ, ਬਾਹਲਾ ਨਹੀਂ ਪਾਉਂਦੇ ਹੈਗੇ। ਚਲੋ ਫਿਰ ਸਮੋਕ ਸਿਸਟਮ 'ਚ ਪਾਉਂਦੇ ਜਾ ਕੇ। ਤੇ ਚਾਚੇ ਨੇ ਰੋਟੀ ਰਾਟੀ ਖਾ ਲਈ, ਹੁਣ ਬਸ ਚਾਚਾ ਆਉਂਦਾ ਗਾ, ਫਿਰ ਆਪਾਂ ਚੱਲਦੇ ਹਾਂ ਇੱਥੋਂ ਤੇ ਫਿਰ ਤੁਹਾਨੂੰ ਜਾ ਕੇ ਉੱਥੇ ਮਿਲਾਂਗੇ ਸਿੱਧਾ ਹੀ। ਲਓ ਜੀ, ਆਪਾਂ ਆਪਣੀ ਡੈਸਟੀਨੇਸ਼ਨ 'ਤੇ ਪਹੁੰਚ ਚੁੱਕੇ ਹੈਗੇ ਤੇ ਇੱਧਰ ਤੁਹਾਨੂੰ ਮਿਸਤਰੀ ਨਾਲ ਵੀ ਬੁਲਾਉਂਦੇ ਆ, ਉਹ ਦੇਖੋ। ਤੇ ਚਲੋ ਅੰਦਰ ਚੱਲ ਕੇ ਜਿਹੜਾ ਆਪਾਂ ਕੰਮ ਕਰਾਉਣਾ ਗਾ ਉਹ ਕਰਾਉਂਦੇ ਆ। ਹੋਰ ਫਿਰ ਮਿਸਤਰੀ ਜੀ ਕੀ ਹਾਲ ਨੇ? ਵਧੀਆ ਜੀ। ਆਪਾਂ ਫਿਰ ਅੱਜ ਕੀ ਕਰਨਾ ਗਾ ਜੀ? ਇਹਦਾ ਵੀ ਖੋਲ੍ਹਣਾ ਹੈ ਨਾ ਅੱਜ ਗਾੜੀ, ਹੈ ਨਾ? ਪਹਿਲਾਂ ਮਸ਼ੀਨ ਦਾ ਕਰਨਾ, ਪਹਿਲਾਂ ਮਸ਼ੀਨ ਦਾ ਕੰਮ ਕਰਨਾ, ਫਿਰ ਕਹਿੰਦੇ ਵੀ ਹੈ ਨਾ ਟਰੈਕਟਰ ਦਾ। ਤੇ ਦੇਖੋ ਤੁਸੀਂ ਆਹ ਖੜਾ ਆਪਣਾ ਫੋਰਡ ਤੇ ਪਿੱਛੇ ਆਹ ਆਪਣੀ ਮਸ਼ੀਨ ਖੜੀ ਆ ਆਲੂ ਪੱਟਣ ਵਾਲੀ। ਤੇ ਇਹਦਾ ਇੱਕ ਤਾਂ ਆਹ ਬੈਰਿੰਗ ਟੁੱਟਿਆ ਹੋਇਆ, ਆਹ ਦੇਖੋ ਤੁਸੀਂ, ਇਹ ਬੈਰਿੰਗ ਪਾਉਣਾ ਗਾ। ਤੇ ਇੱਕ ਪਿੱਛੇ ਇਹਦੇ ਬੈਲਟਾਂ ਹੀ ਲਵਾਉਣੀਆਂ ਨੇ ਉਰੇ, ਕਿਉਂਕਿ ਨਾ ਉਰੇ ਆਲੂ ਇਹ ਜਦੋਂ ਇੱਧਰ ਜਾਂਦੇ ਨਾ ਇਹ ਆਲੂ ਬਾਹਰ ਡਿੱਗਦਾ ਗਾ, ਫਿਰ ਉਹ ਤਵੀ ਨਾਲ ਵੱਢਿਆ ਜਾਂਦਾ ਜਦੋਂ ਦੂਜੀ ਵੱਟ 'ਤੇ ਆਉਂਦੇ ਹੈਗੇ ਆਪਾਂ। ਤੇ ਇੱਥੇ ਲਵਾਉਣੀ ਆਪਾਂ ਰਬੜ ਇੱਕ ਦੋਨੇ ਸਾਈਡ, ਤੇ ਬਾਕੀ ਫੋਰਡ ਦੇ ਆਪਾਂ ਢੋਲਕੀ ਵਿੱਚ ਕਰਾ ਕੇ ਸਲਾਂਸਰ ਇਹਦੇ ਦੂਜਾ ਲਾਉਣਾ ਗਾ ਬਾਹਰ, ਜੌਂਡੀਅਰ ਵਾਲਾ ਜਿਹੜਾ ਜੌਂਡੀਅਰ 'ਤੇ ਲੱਗਿਆ ਹੋਇਆ। ਜੌਂਡੀਅਰ 'ਤੇ ਆਪਾਂ ਨਵਾਂ ਲਾਵਾਂਗੇ। ਤੇ ਦੇਖੋ ਹੁਣ ਤੁਸੀਂ ਸਾਰਾ ਕੁਝ ਖੋਲ੍ਹਣ ਲੱਗੇ ਆ। ਸਲਾਂਸਰ ਆਪਾਂ ਖੋਲ੍ਹ ਕੇ ਰੱਖਤਾ ਸਾਈਡ 'ਤੇ, ਉਹ ਆਪਾਂ ਹੁਣ ਫੋਰਡ 'ਤੇ ਲਾਵਾਂਗੇ। ਇਹਦੇ ਤਾਂ ਹੁਣ ਨਵੀਂ ਚੀਜ਼ ਕਰਨੀ ਆ ਕੋਈ, ਉਹ ਤੁਹਾਨੂੰ ਅੱਗੇ ਦੇਖਣ ਨੂੰ ਮਿਲ ਜਾਣੀ ਆ। ਚਾਚਾ ਆਹ ਖੋਲ੍ਹਣ ਲੱਗਿਆ ਹੋਇਆ ਤੇ ਉੱਧਰ ਮਿਸਤਰੀ ਆਪਣਾ ਮਸ਼ੀਨ ਦਾ ਉਹ ਟਾਪਾ ਖੋਲ੍ਹਦੇ ਆ। ਤੇ ਮਿਸਤਰੀ ਕੀ ਕਹਿੰਦੇ ਸੀਗੇ ਤੁਸੀਂ? ਨਿਕਲਿਆ ਹੀ ਨਹੀਂ ਹੈਗਾ ਵੀ ਵਿੱਚ ਮੋਗਲਾਲ ਹੈ ਹੀ ਨਹੀਂ ਸੀਗਾ, ਖਾਲੀ ਪਿਆ ਸੀਗਾ। ਦੇਖੋ ਤੁਸੀਂ ਵੀ ਨਾ ਵਿੱਚ ਖਾਲੀ ਪਿਆ ਸੀ। ਇਹ ਤਾਂ ਸਾਰਾ ਕੁਝ ਜਾਣੀ ਕਿ ਮੈਨੂੰ ਖਤਮ ਹੀ ਲੱਗਦਾ ਜਗਾੜ ਹੈ ਨਾ ਜੀ। ਨਹੀਂ ਬਚ ਗਿਆ। ਸਹੀ ਨੇ। ਆਹ ਕੀ ਹੈਗਾ? ਇਹ ਕਰਾਉਨ। ਅੱਛਾ ਇਹ ਕਰਾਉਨ ਤੇ ਜਾਣੀ ਕਿ ਜਿਹੜੀਆਂ ਚਿੱਟਾਂ ਪੈ ਗਈਆਂ, ਉਹ ਅਗਲੀ ਗਰਾਰੀ ਪਿੱਛੇ ਹਟ ਗਈ ਨਾ, ਬੈਰਿੰਗ ਟੁੱਟ ਗਈ। ਅੱਛਾ ਜੀ, ਉਹ ਫਿਰ ਉਹ ਸੈੱਟ ਹੋਊਗਾ। ਤੇ ਆ ਤੁਸੀਂ ਦੇਖ ਸਕਦੇ ਹੋ ਟਾਪਾ ਖਾਲੀ ਹੋਇਆ ਪਿਆ ਸੀ ਜਮਾਂ ਹੀ, ਮਤਲਬ ਪਿੱਛੋਂ ਮੋਗਲਾਲ ਇਹਦੇ ਚੋਂ ਨਿਕਲਿਆ ਹੀ ਨਹੀਂਗਾ ਵਿੱਚੋਂ। ਚਾਚੇ ਦਾ ਕੰਮ ਚੱਲ ਰਿਹਾ, ਚਾਚਾ ਨਟ ਨੁੱਟ ਖੋਲਣ ਲੱਗਿਆ ਹੋਇਆ। ਤੇ ਆਹ ਪੈਂਟ ਖੋਲ ਕੇ ਨਾ ਆਪਾਂ ਨਵਾਂ ਬਣਵਾਉਣਾ ਥੱਲੇ ਨੂੰ,
ਤੇ ਉਹ ਵੀ ਤੁਹਾਨੂੰ ਦਿਖਾਵਾਂਗੇ। ਅੱਛਾ ਆਪਾਂ ਸੀਟੀ ਆ ਬੈਂਡ ਖੋਲ ਕੇ ਚਲਾ ਕੇ ਦੇਖਾਂਗੇ ਹੁਣ ਵੀ ਕੀ ਕਰਦਾਗਾ ਇਹ, ਹੈਨਾ। ਇੱਕ ਵਾਰ ਬੈਂਡ ਖੋਲ ਕੇ ਵੀ ਹੁਣ ਸਟਾਰਟ ਕਰਕੇ ਦੇਖਾਂਗੇ। ਬੈਂਡ ਨਾਲ ਤਾਂ ਮਤਲਬ ਸੀਟੀ ਮਾਰਦਾ ਸੀਗਾ, ਉਦਾਂ ਵੀ ਚਲਾ ਕੇ ਦੇਖਾਂਗੇ ਵੀ ਸੀਟੀ ਮਾਰਦਾ। ਤੇ ਗਾਈਜ਼ ਅਸੀਂ 2 ਨਟ ਤਾਂ ਖੋਲਤੇ, 2 ਨਟ ਸਾਤੋਂ ਖੁੱਲ ਨਹੀਂ ਰਹੇ। ਚਾਚਾ ਬੇਕਾਮਯਾਬ ਹੋ ਗਏ ਆਪਾਂ। ਬੇਕਾਮਯਾਬ ਕੀ ਹੁੰਦਾ? ਨਾਕਾਮਯਾਬ ਹੋ ਗਏ ਆਪਾਂ। ਤੇ ਇੱਥੋਂ ਜਾਣੀ ਕਿ ਆ ਨਟ ਹੁਣ ਮਿਸਤਰੀ ਖੋਲੂਗਾ। ਇਹ ਉੱਤੋਂ ਦੀ ਘੁੰਮਣ ਲੱਗ ਗਈ ਯਾਰ, ਚਾਬੀ ਸਲਿੱਪ ਕਰਨ ਲੱਗ ਗਈ। ਕੋਈ ਪੱਟ ਲਓ, ਮੈਂ ਕਹਿੰਦਾ ਸ਼ੋ ਵੀ ਖੋਲ ਲਓ, ਸਕਾਲਾ ਖੁੱਲ ਜੂ। ਮਿਸਤਰੀ ਨੇ ਉਧਰ ਦੇਖ ਲਓ ਆ ਕੁਝ ਨਹੀਂ ਖੋਲਿਆ ਸੀਗਾ। ਮਿਸਤਰੀ ਹੁਣ ਹੁੰਦਾ ਹੀ ਮਿਸਤਰੀ। ਤੇ ਇੱਧਰ ਵੀ ਜਿਹੜਾ ਨਟ ਹੈਗਾ ਇਹ ਬੈਲਡਿੰਗ ਹੋਇਆ ਹੈਗਾ। ਹੁਣ ਸਾਰਾ ਜਗਾੜ ਪੱਟ ਕੇ ਫੇਰ ਇਹ ਵੱਢਣਾ ਪਊਗਾ ਜੀ, ਵੱਢਣਾ ਹੀ ਪੈਣਾ। ਤੇ ਲਓ ਜੀ, ਜਿਹੜੇ ਨਟ ਆਪਾਂ ਤੋਂ ਨਹੀਂ ਖੁੱਲੇ ਸੀਗੇ ਹੁਣ ਮਿਸਤਰੀ ਖੋਲਦਾ। ਦੇਖੋ ਮਿਸਤਰੀ ਕਹਿੰਦੇ ਤੁਸੀਂ ਪਾਨਾ ਲਾਉਣੀ ਸੀ, ਚਾਬੀ ਨਾਲ ਮੱਥੇ ਮਾਰੀ ਜਾਂਦੇ ਹੋ। ਤੇ ਹੁਣ ਜਾਣੀ ਕਿ ਪਾਨੇ ਨਾਲ ਖੋਲਣ ਲੱਗਿਆ ਮਿਸਤਰੀ, ਤੇ ਖੁੱਲ ਜਾਊਗਾ। ਤੇ ਗਾਈਜ਼ ਫਾਈਨਲੀ ਆਪਣਾ ਬੈਂਡ ਖੋਲ ਹੀ ਚੁੱਕਿਆ। ਇੱਕ ਨਟ ਰਹਿ ਗਿਆ ਆ ਬਾਈ, ਆਪਣਾ ਆਹ ਜਿਹੜਾ ਹੋਏਗਾ, ਹਾਂਜੀ ਆ ਕੱਢ ਲਿਆ ਆਪਾਂ। ਤੇ ਦੇਖੋ ਤੁਸੀਂ ਥੱਲੇ ਵਾਲਾ ਨਟ ਖੋਲ ਕੇ ਫਿਰ ਤੁਹਾਨੂੰ ਨਾ ਬਿਨਾਂ ਬੈਂਡ ਤੋਂ ਸਟਾਰਟ ਕਰਕੇ ਦਿਖਾਉਂਦੇ ਆ। ਇਕੱਲੇ ਉਹਦੇ ਨਾਲ ਆਪਣੀ ਟਰਬੋ ਤੋਂ ਜਿਹੜੀ ਸਿੱਧਾ ਪੈਪ ਆਉਂਦਾ ਇਹਦੇ ਨਾਲ ਸਟਾਰਟ ਕਰਕੇ ਦਿਖਾਉਂਦੇ ਆ, ਫਿਰ ਦੇਖਦੇ ਆ ਆਵਾਜ਼ ਦਾ ਕੀ ਫਰਕ ਪੈਂਦਾ ਗਾ। ਲਓ ਵੀ ਮਿੱਤਰੋ, ਹੁਣ ਆਪਾਂ ਤੁਹਾਨੂੰ ਸਟਾਰਟ ਕਰਕੇ ਦਿਖਾਉਂਦੇ ਆਂਗੇ ਤੇ ਚਾਚਾ ਬਣਾਊਗਾ ਵੀਡੀਓ ਖੜਾ। ਹੁਣ ਮਾਰਦਾ ਨਾ ਸੀਟੀ ਪੂਰੀ ਵਧੀਆ। ਤੇ ਆਪਾਂ ਸਾਰਾ ਕੁਝ ਫਾਈਨਲ ਕਰ ਲਿਆ। ਇੱਥੋਂ ਕਿੰਨੇ ਇੰਚੀ ਦਾ ਪੈਪ ਆਊ ਮਿਸਤਰੀ? 8 ਇੰਚੀ ਦਾ। 8 ਇੰਚ ਉਰੇ ਤੱਕ ਪੈਪ ਆਊਗਾ। ਉਸ ਤੋਂ ਬਾਅਦ ਉਰੋਂ ਬੈਂਡ ਪੈਣਗੇ, ਡਬਲ ਪੈਪ ਹੋਣਗੇ ਸਟੀਲ ਦੇ ਪੈਪ। ਉਰੇ ਜਾ ਕੇ ਉਰੇ ਕਿੰਨੇ ਕੁ ਲੰਬੇ ਰੱਖੇ ਸੀਗੇ ਜੀ ਆਪਾਂ? 20 ਇੰਚ। ਉਰੇ 20 ਇੰਚ ਰੱਖੇ ਸੀ। ਉਰੇ 20 ਇੰਚ ਤੇ 20 ਇੰਚ ਤੇ ਆ ਕੇ ਫਿਰ ਉਹ ਉੱਥੇ ਇੱਕ ਹੋਰ ਬੈਂਡ ਪੈਣਾਗਾ। ਇਹ ਸਟੀਲ ਦੇ ਹੋਣਗੇ ਜਿਹੜੇ। 20 ਇੰਚ ਸਮੇਤ ਬੈਂਡ ਰੱਖਿਆ। ਓਕੇ ਜੀ, 20 ਇੰਚ ਸਮੇਤ ਬੈਂਡ ਨੇ ਜਾਣੀ ਕਿ। ਤੇ ਦੇਖੋ ਤੁਸੀਂ ਵੀ ਨਵਾਂ ਜੁਗਾੜ ਤਿਆਰ ਕਰਨਾ ਕੋਈ, ਇਹ ਵੀ ਤੁਹਾਨੂੰ ਅੱਗੇ ਦੇਖਣ ਨੂੰ ਮਿਲੂ। ਹੁਣ ਸਮਾਨ ਲੈਣ ਜਾਂਦੇ ਆ ਮਿਸਤਰੀ, ਫਿਰ ਉਸ ਤੋਂ ਬਾਅਦ ਕਰਦੇ ਆ ਲਿਆ ਕੇ ਤਿਆਰ। ਹੁਣ ਆਪਾਂ ਕੁੱਪ ਸਮਾਨ ਲੈਣ ਆਏ ਸੀਗੇ ਤੇ ਇੱਥੇ ਸਟੀਲ ਦਾ ਪੈਪ ਤਾਂ ਮਿਲਿਆ ਨਹੀਂ, ਬਾਕੀ ਸਮਾਨ ਮਿਲ ਗਿਆ। ਉਹ ਆਪਾਂ ਗੱਡੀ 'ਚ ਰੱਖ। ਆ ਦੇਖੋ ਤੁਸੀਂ, ਆਹ ਇੱਕ ਤਾਂ ਆਪਣੀ ਪੱਤੀ ਜੀ ਆ ਦੇਖੋ ਤੁਸੀਂ, ਇੱਕ ਆਪਣੀ ਪੱਤੀ ਜੀ, ਇੱਕ ਪੈਪ ਆ ਤੇ ਬਾਕੀ ਗੁੱਲੀਆਂ ਗੱਲੀਆਂ ਨੇ। ਤੇ ਸਟੀਲ ਦਾ ਪੈਪ ਹੁਣ ਆਪਾਂ ਨੂੰ ਮਰੇਕੋਟਲੇ ਮਿਲੂਗਾ। ਹੁਣ ਆਪਾਂ ਮਰੇਕੋਟਲੇ ਜਾ ਕੇ ਤੁਹਾਨੂੰ ਮਿਲਦੇ ਹਾਂ। ਤੇ ਲਓ ਜੀ, ਆਪਾਂ ਮਰੇਕੋਟਲੇ ਪਹੁੰਚ ਗਏ ਸੀਗੇ। ਆ ਦੇਖੋ ਆਪਾਂ ਸਟੀਲ ਦਾ ਪੈਪ ਵੀ ਲੈ ਲਿਆ, ਇਹਨੂੰ ਵੀ ਰੱਖ ਦਿੰਦੇ ਆਂਗੇ ਵਿੱਚ। ਤੇ ਇਹ ਥੋੜਾ ਜਿਹਾ ਔਖਾ ਇੱਧਰ ਦੀ ਕਰਕੇ ਰੱਖਣਾ ਪਊ। ਚਲੋ ਜੀ, ਰੱਖਿਆ ਗਿਆ। ਤੇ ਫਿਲਹਾਲ ਹੁਣ ਚਲੋ ਆਪਾਂ ਹਜੇ ਇੱਕ ਹੋਰ ਸਮਾਨ ਲੈਣਾ ਗਾ, ਉਧਰੋਂ ਲੈਣਾ ਪੈਣਾ। ਤੇ ਬਾਕੀ ਗੱਡੀ ਦੇਖੋ ਹੁਣ ਤੁਸੀਂ, ਇੱਥੋਂ ਦੀ ਕੱਢਣੀ ਪੈਣੀ ਆ। ਮੇਰੇ ਕੋਲ ਦਾ ਹਾਲ ਤੁਸੀਂ ਚੈੱਕ ਕਰ ਸਕਦੇ ਹੋ। ਚਲੋ ਹੁਣ ਸਾਨੂੰ ਵੀ ਬਿਠਾਈ ਲਓ, ਬੈਠ। ਤੇ ਲਓ ਜੀ, ਆਪਾਂ ਸ਼ਾਪ ਤੇ ਪਹੁੰਚ ਗਏ ਦੁਬਾਰਾ, ਆਪਣੀ ਵਰਕਸ਼ਾਪ ਤੇ। ਤੇ ਆਹ ਦੇਖੋ ਤੁਸੀਂ, ਆਪਣਾ ਸਟੀਲ ਦਾ ਪੈਪ ਤੇ 4 ਫੁੱਟ ਦਾ ਪੈਪ ਹੈਗਾ ਇਹ। ਇਹਦੇ ਚੋਂ 2 ਟੋਟੇ ਤਾਂ ਆਪਣੇ ਪੈਪ ਦੇ ਹੋਣਗੇ ਜਿਹੜੇ ਆਪਾਂ ਸਾਈਡ ਤੇ ਨੂੰ ਕੱਢਣੇ ਆ, ਤੇ ਇੱਕ ਟੋਟਾ ਜਿਹੜਾ ਆਪਾਂ ਉੱਪਰ ਨੂੰ ਲਾਉਣਾ ਗਾ, ਤੇ ਉਹ ਵੀ ਤੁਹਾਨੂੰ ਦਿਖਾਉਂਦੇ ਆ। ਦੇਖੋ ਇੱਕ ਟੋਟਾ ਜਿਹੜਾ ਉਰੇ ਆਪਾਂ ਪੈਪ ਲਾਵਾਂਗੇ ਉਹਨੂੰ ਕਵਰ ਕਰਨ ਲਈ, 2 ਟੋਟੇ ਜਿਹੜੇ ਉਰੋਂ ਦੀ ਆਪਾਂ ਕੱਢਣੇ ਆ ਬਾਹਰ ਨੂੰ, ਤੇ ਉਹ ਹੁਣ ਤਿਆਰ ਕਰਦੇ ਆ ਤੇ ਤੁਹਾਨੂੰ ਦਿਖਾਉਂਦੇ ਆ ਅੱਗੇ। ਤੇ ਮਿਸਤਰੀ ਨੇ ਹੁਣ ਕਰਨੀ ਸੀ ਬੈਲਡਿੰਗ, ਇਸ ਕਰਕੇ ਆਪਾਂ ਅਲਟਰਨੇਟਿਵ ਤਾਰ ਕੱਢਤੀ। ਤੇ ਬਾਕੀ ਇੱਧਰ ਦੇਖਦੇ ਆਂਗੇ ਹੁਣ ਆਪਾਂ। ਆਹ ਦੇਖੋ ਤੁਸੀਂ, ਜਿਹੜੀ ਆਪਣੀ ਪੱਤੀ ਸੀਗੀ ਆਹ ਵਾਲੀ, ਜਿਹਦੇ 'ਚ ਆਪਣਾ ਪੈਪ ਬੈਲਡਿੰਗ ਹੋਣਾ, ਇਹ ਤਿਆਰ ਹੋ ਗਈ। ਹੁਣ ਆਹ ਪੈਪ ਇੱਥੇ ਇੱਦਾਂ ਲੱਗ ਜਾਣਾ, ਐਂ ਟੇਢਾ ਜਿਹਾ ਲੱਗਣਾ ਗਾ ਇੱਧਰ ਨੂੰ। ਤੁਹਾਨੂੰ ਦਿਖਾਉਂਦੇ ਆ ਇੱਦਾਂ, ਕਿਉਂਕਿ ਨਾ ਆਪਣਾ ਜਿਹੜਾ ਆਹ ਸ਼ੋਅ ਆ ਇਹ ਥੋੜੀ ਜਿਹੀ ਇਹਨੂੰ ਟੇਢੀ ਹੈ, ਇੱਦਾਂ ਲੱਗੂਗਾ ਇਹ ਪੈਪ। ਤੇ ਉਰੋਂ ਜਾ ਕੇ ਫਿਰ ਪੈਪ ਇੱਥੋਂ ਡਬਲ ਸਟੀਲ ਦੇ ਹੋ ਜਾਣੇ ਆ। ਮਿਸਤਰੀ ਨੇ ਦੇਖ ਲਓ ਤੁਸੀਂ ਤਿਆਰ ਕਰਿਆਗਾ, ਤੇ ਹਜੇ ਫਿਲਹਾਲ ਇੱਕ ਟਾਂਕਾ ਹੀ ਲਾਇਆਗਾ। ਤੇ ਹੁਣ ਮਿਸਤਰੀ ਖੋਲਣਗੇ ਇਹਨੂੰ ਪੂਰੇ ਨੂੰ ਟਾਂਕੇ ਲਾ ਕੇ, ਤੇ ਆਹ ਚੀਜ਼ ਤਿਆਰ ਕਰਨਗੇ ਸਾਈਡਾਂ ਵਾਲੀ, ਤੇ ਉਹ ਵੀ ਕਰਦੇ ਆ। ਇਹ ਪਹਿਲਾਂ ਨਾ ਆਪਣਾ ਇੱਥੋਂ ਦਾ ਪੈਪ ਤਾਂ ਲੱਗ ਗਿਆ, ਇਹ ਤੋਂ ਬਾਅਦ ਇੱਕ ਹੋਰ ਲੋਹੇ ਦੇ ਪੈਪ 2 ਲੱਗਣਗੇ, ਫਿਰ ਉਸ ਤੋਂ ਬਾਅਦ ਉਹਦੇ ਉੱਤੇ ਸਟੀਲ ਜੜੂਗੀ। ਦੇਖੋ ਤੁਸੀਂ, ਤੇ ਜਾਣੀ ਕਿ ਇਹ ਬੈਲਡ ਹੋ ਕੇ ਜਾਣੀ ਕਿ ਇਹ 'ਚ ਹੋਰ ਥੋੜਾ ਜਿਹਾ ਵਿੰਗ ਪਾਇਆ ਗਿਆ ਇਹਨੂੰ। ਇੱਕ ਵਾਰ ਇੱਕ ਆਪਾਂ ਪੈਪ ਆਹ ਦੇਖ ਲਓ, ਇਹ ਵੈਲਡਿੰਗ ਹੋ ਗਿਆ। ਇੱਥੋਂ ਇੱਕ ਵਾਰ ਹੋਰ ਟੋਟਾ ਲਾਇਆ, ਕਿਉਂਕਿ ਇਹ ਥੋੜਾ ਜਿਹਾ ਬੈਂਡ ਪਾਇਆਗਾ, ਤੇ ਇੱਥੇ ਵੀ ਇੱਕ ਵਾਰ ਬੈਂਡ ਪਾਇਆ। ਤੇ ਬਾਕੀ ਨਾ ਪਹਿਲਾਂ ਅਸੀਂ ਕੁਝ ਹੋਰ ਕਰਨ ਦੀ ਸੋਚੀ ਸੀ, ਬਾਅਦ 'ਚੋਂ ਫਿਰ ਆਹ ਟੋਟਾ ਲਾ ਕੇ ਫਿਰ ਐਂ ਹੀ ਕਰਤਾ ਇਹ ਜਗਾੜ। ਤੇ ਇੱਥੋਂ ਵੀ ਹਜੇ ਇਹਦੇ ਵਿੱਚ ਦੀ ਹੈ ਨਾ ਗਲੀ ਨਿਕਲਣੀ ਹੈਗੀ ਸਾਰੀ, ਇਹਦੇ ਵਿੱਚ ਜਿਹੜਾ ਮਤਲਬ ਵਿਆਹ ਵੀ ਚੱਲਦਾ ਕਰਨਾ ਹੈਗਾ, ਤੇ ਇਹ ਹੋਊਗਾ। ਫਿਰ ਇਸ ਦੇ ਉੱਤੇ ਆਪਣਾ ਸਟੀਲ ਦਾ ਪੈਪ ਚੜ੍ਹਨਾ ਗਾ। ਇਹ ਤਾਂ ਚੜ੍ਹਿਆ ਕਿਉਂਕਿ ਫਿਰ ਸਟੀਲ ਦਾ ਪੈਪ ਗਰਮ ਨਾ ਹੋਵੇ, ਫਿਰ ਉਹ ਨਹੀਂ ਸਟੀਲ ਖਰਾਬ ਹੋ ਜਾਂਦਾ ਗਾ, ਤੇ ਆਪਾਂ ਸਟੀਲ ਖਰਾਬ ਨਹੀਂ ਹੋਣ ਦੇਣਾ। ਆਹ ਦੇਖੋ ਤੁਸੀਂ, ਮਤਲਬ ਵੀ ਆਹ ਪੂਰਾ ਐਨ ਜਿਵੇਂ ਹੈਗਾ ਐਵੇਂ ਹੀ ਰਹੂਗਾ ਜ਼ਿੰਦਗੀ ਭਰ। ਤੇ ਦੇਖੋ ਤੁਸੀਂ, ਮਿਸਤਰੀ ਜੀ ਆਹ ਪੱਕਾ ਕਰਨਗੇ ਸਾਰਾ ਜਗਾੜ, ਫਿਰ ਇਸ ਦੇ ਉੱਤੇ ਬਾਅਦ 'ਚੋਂ ਜੜੂਗਾ ਸਟੀਲ। ਤੇ ਇੱਥੋਂ ਨਾ ਪੈਪ ਇਹ ਐਂ ਨੂੰ ਵੀ ਕੱਢਣੇ ਆਪਾਂ ਥੋੜੇ ਜਿਹੇ, ਜਾਣੀ ਕਿ ਇੱਥੋਂ ਜਦੋਂ ਐਂ ਚੱਲੂਗਾ ਫਿਰ ਇੱਥੋਂ ਐਂ ਕੱਢਾਂਗੇ ਪੈਪ। ਲਓ ਜੀ, ਹੋ ਗਈ ਸਾਰੀ ਵੈਲਡਿੰਗ ਆਪਣੀ ਕਲੀਅਰ। ਤੇ ਬਾਕੀ ਉੱਤੇ ਗ੍ਰਾਈਂਡਰ ਵੀ ਵੱਜ ਚੁੱਕਿਆ ਹੈਗਾ। ਇਹਦੇ ਉੱਤੇ ਆਪਾਂ ਪੇਂਟ ਨਹੀਂ ਮਾਰਨਾ, ਪੇਂਟ ਨਾ ਖੜੇ ਨਾ ਪੇਂਟ ਮਾਰਨਾ, ਤੇ ਆਪਾਂ ਸਿੱਧਾ ਸਟੀਲ ਲਾਉਣਾ ਨਹੀਂ।
ਹਨਾ ਮਿਸਤਰੀ। ਸਟੀਲ ਕਾਲਾ ਹੋ ਜਾਂਦਾ ਨਾ ਹਾਂਜੀ ਹਾਂਜੀ, ਫਿਰ ਉਹ ਗਰਮ ਹੋ ਕੇ ਖਰਾਬ ਹੋ ਜਾਣਾ ਸੀਗਾ ਤਾਂ ਕਰਕੇ। ਤੇ ਸਟੀਲ ਆਪਾਂ ਹੁਣ ਬਾਅਦ ਚ ਲਾਉਣੇ ਆ ਤੇ ਬਾਕੀ ਨਟ ਕੱਸਦੀ ਹੈ, ਟਾਇਟ ਕਰਦੀ ਹੈ। ਲਓ ਜੀ ਸਲਾਂਸਰ ਕਸਿਆ ਗਿਆ ਤੇ ਹੁਣ ਆਪਾਂ ਇੱਕ ਵਾਰ ਸਟਾਰਟ ਕਰਕੇ ਆਵਾਜ਼ ਸੁਣਦੀ ਆ। ਆਵਾਜ਼ ਦੀ ਤਾਂ ਮੇਨ ਗੱਲ ਆ। ਹੁਣ ਦੇਖਦੇ ਆ ਸੀਟੀ ਕਿੰਨੀ ਕੁ ਮਾਰਦਾ ਹਨਾ ਜੀ, ਤੇ ਸੀਟੀ ਦਾ ਵੀ ਪਤਾ ਲੱਗ ਜਾਊਗਾ। ਸੈੱਟ ਚਾਚਾ ਸੋ ਸਟਾਰਟ ਕਰਕੇ ਦੇਖੀਏ, ਸ਼ੋਸ ਕਰਦੇ ਥੱਲੇ ਦੇਖੋ ਜੀ, ਘੈਂਟ ਲੱਗਦਾ ਨਹੀਂ ਬਾਹਰ ਨੂੰ ਕੱਢਿਆ ਹੋਇਆ ਹਨਾ ਅੱਛਾ ਸਰਾ ਪੂਰਾ ਵਧੀਆ ਕਹਿੰਦਾ। ਚਲੋ ਹੁਣ ਦੇਖਦੇ ਆ, ਸਟਾਰਟ ਕਰਦੀ ਕਰਾਂ ਇਹ। ਦੇਖੋ ਤੁਸੀਂ ਟਰਬੋ ਸੀਟੀ ਮਾਰਦੀ ਆ। ਤੇ ਹੁਣ ਆਪਾਂ ਕੁਝ ਹੋਰ ਵੀ ਪੁੱਠੇ ਪੰਗੇ ਕਰਦੇ ਆਂਗੇ, ਸਮੋਕ ਸਿਸਟਮ ਚਲਾ ਕੇ ਦੇਖਦੇ ਆਂ ਮਾਰੂਗਾ ਹੁਣ ਦੂਜੇ ਚੋਂ। ਹੁਣ ਆ ਬੰਦ ਕਰਿਓ ਜੀ। ਆ ਖੋਲੇ ਵੀ ਮੜਾ ਜਾ। ਹੁਣ ਸੀਟੀ ਜਿਆਦਾ ਮਾਰਦਾ ਇਹਦੇ ਨਾਲ ਫਿਰ ਹਨਾ ਜੀ। ਉਹਦੇ ਥੱਲੇ ਤੇ ਮੈਂ ਕੱਢਤਾ ਜਿਆਦੇ ਮਾਰਦਾ। ਲਓ ਵੀ ਮੇਰੇ ਵੀਰੋ ਪੈਪ ਵੱਢਿਆ ਗਿਆ। ਕਹਿੰਦੇ ਵੀ ਗਲਤੀ ਦਾ ਕੋਈ ਚਾਂਸ ਨਹੀਂ, ਕਿਉਂਕਿ ਇਹ ਪੈਪ ਕੇ ਨਹੀਂ ਵੱਢਿਆ ਜਾਣਾ ਮੁੜ ਕੇ ਨਹੀਂ। ਤੇ ਆਹ ਦੇਖੋ ਤੁਸੀਂ, ਲਓ ਜੀ ਹੋ ਗਿਆ ਤਿਆਰ। ਤੇ ਲਓ ਜੀ ਸਹੀ ਹੈ ਇਦਾਂ। ਇੱਥੇ ਜਿਹੜਾ ਹੋਊਗਾ ਆਪਣਾ, ਇੱਥੇ ਲੱਗ ਜਾਣਾ ਆਪਣਾ ਪੈਪ ਦੂਜਾ ਕੱਟ ਕੇ, ਟੁਕੜਾ ਜਿਹੜਾ ਬਚ ਗਿਆ। ਹਾਂਜੀ ਇਹ ਕੱਟ ਕੇ ਜਾਣਾ ਨਾ ਉੱਥੇ ਤੱਕ। ਹੁਣ ਨਿਸ਼ਾਨੀਆਂ ਲੱਗ ਰਹੀਆਂ ਨੇ ਜੀ। ਫਿਰ ਇਸ ਤੋਂ ਬਾਅਦ ਆਪਣਾ ਸਟੀਲ ਜਾਣੀ ਕਿ ਉਹਦੇ ਉੱਤੇ ਬੈਲਡ ਹੋ ਜਾਊਗਾ। ਤੇ ਇੱਕ ਸਟੀਲ ਹੀ ਸਪੈਸ਼ਲ ਰਾਡ ਆਉਂਦੀ ਹੈਗੀ, ਉਹ ਅੰਦਰ ਪਈ ਆ, ਫਿਲਹਾਲ ਤੁਹਾਨੂੰ ਬਾਅਦ ਚ ਦਿਖਾਵਾਂਗੇ। ਤੇ ਉਹਦੇ ਨਾਲ ਵੈਲਡਿੰਗ ਹੋਊਗੀ ਤੇ ਬਸ ਫਿਰ ਜਦੋਂ ਤਿਆਰ ਹੁੰਦਾ ਤੁਹਾਨੂੰ ਦਿਖਾਉਣੀ। ਆਹ ਦੇਖੋ ਜੀ ਤੁਸੀਂ ਵੀ ਪੂਰਾ ਪਰਫੈਕਸ਼ਨ ਚ ਕੰਮ ਹੋ ਰਿਹਾ ਹੈਗਾ ਵੀ ਹੈ ਨਾ। ਜਿੱਦਾਂ ਮਾੜਾ ਮੋਟਾ ਹੀ ਜਿਹੜਾ ਗੈਪ ਰਹਿ ਗਿਆ ਸੀਗਾ ਉਹਦੇ ਵਿੱਚ ਵੀ ਹੁਣ ਆਹ ਟੁਕੜਾ ਸਪੈਸ਼ਲ ਕੱਟਿਆ ਹੈਗਾ ਤੇ ਇਹ ਲੱਗਣਾ ਗਾ ਉਹਦੇ ਵਿੱਚ। ਹੁਣ ਤੁਸੀਂ ਦੇਖ ਚੈੱਕ ਕਰ ਸਕਦੇ ਹੋਗੇ, ਇਹ ਵੈਲਡਿੰਗ ਹੋ ਜਾਣਾਗੇ ਤਾਂ। ਲਓ ਜੀ ਮਿੱਤਰੋ ਫਾਈਨਲੀ ਥੋੜਾ ਹੀ ਰਹਿ ਗਿਆ ਆਪਣਾ ਕੰਮ। ਤੁਸੀਂ ਦੂਰੋਂ ਚੈੱਕ ਕਰੋ ਇੱਕ ਵਾਰ, ਸਿਰਾ ਹੋ ਗਿਆ। ਤੇ ਇੱਥੋਂ ਬਸ ਆਹ ਕੱਟ ਕੇ ਜਿਹੜੇ ਟੁਕੜੇ ਲਾਉਣੇ ਆ ਇਹਨੂੰ ਪੀਸ ਉਹ ਰਹਿ ਗਏ। ਫਿਰ ਉਸ ਤੋਂ ਬਾਅਦ ਆਹ ਜਿਹੜੇ ਗ੍ਰਾਈਂਡਰ ਵੱਜੂਗਾ ਤੇ ਫਿਰ ਇਹਦੀ ਬਫਰਿੰਗ ਹੋਊਗੀ ਸਾਰੇ ਦੀ ਵੀ ਨਾ। ਜਿਹੜੇ ਆਹ ਮਤਲਬ ਆਹ ਬੁਲਡਿੰਗ ਦੇ ਉਹ ਲੱਗੇ ਹੈਗੇ ਛਿੱਟੇ ਵਗੈਰਾ, ਮਤਲਬ ਆਹ ਹੋ ਜਾਏਗਾ ਖਰਾਬ, ਇਹ ਸਾਰਾ ਦੁਬਾਰੇ ਸੈੱਟ ਹੋ ਜਾਊਗਾ। ਇਹ ਵੀ ਤੁਹਾਨੂੰ ਦਿਖਾਉਣੇ ਆ ਫਿਰ। ਤੇ ਪਹਿਲਾਂ ਆਹ ਟੋਟੇ ਲਾ ਲਈਏ ਜਿਹੜੇ ਇੱਥੇ ਆਪਾਂ ਐਨ ਕਰਕੇ ਲਾਉਣੇ ਹੈਗੇ। ਤੁਸੀਂ ਦੇਖ ਸਕਦੇ ਹੋਗੇ ਵੀ ਹੈ ਨਾ ਸਲਾਂਸਰ ਆਪਣਾ ਰੈਡੀ ਹੋ ਗਿਆ। ਦੂਰੋਂ ਇੱਕ ਵਾਰ ਲੁੱਕ ਚੈੱਕ ਕਰੋ ਇਹਦੀ। ਤੇ ਨਾ ਇਹਦੇ ਤੇ 2 ਵਾਰ ਤਾਂ ਆਪਾਂ ਆਹ ਗ੍ਰਾਈਂਡਰ ਵਾਲਾ ਜਿਹੜੇ ਉਹ ਹੁੰਦੇ ਹੈਗੇ ਪੱਥਰ ਜੇ ਮਾਰੇ ਹੈਗੇ, ਇੱਕ ਉਹ ਮਾਰਿਆ ਇੱਕ ਆਹ ਵਾਲੇ। ਤੇ ਉਹਦੇ ਨਾਲ ਦੇਖੋ ਤੁਸੀਂ ਆਹ ਜਿਹੜੇ ਜੁਆਇੰਟ ਸੀਗੇ ਜਮਾ ਹੀ ਪਤਾ ਨਹੀਂ ਲੱਗਦਾ। ਤੇ ਹੁਣ ਬਸ ਨਿਕਲ ਪਾਊਡਰ ਵੱਜਣਾ ਹੈਗਾ, ਉਸ ਤੋਂ ਬਾਅਦ ਸਿਰੇ ਹੀ ਹੋ ਜਾਊਗਾ ਜਦੋਂ ਨਿਕਲ ਪਾਊਡਰ ਵੱਜ ਗਿਆ। ਫਿਲਹਾਲ ਹੁਣ ਤਾਂ ਐਂ ਕਸਿਆ ਜਾਊ ਟਰੈਕਟਰ ਤੇ, ਸੁਬਾਹ ਮਾਰਾਂਗੇ ਕੱਲ੍ਹ ਨੂੰ ਆਪਾਂ ਤੇ ਉਹ ਵੀ ਤੁਹਾਨੂੰ ਦਿਖਾਵਾਂਗੇ। ਚਲੋ ਹੁਣ ਬਸ ਜਿਹੜਾ ਮਾੜਾ ਮੋਟਾ ਰਹਿ ਗਿਆ ਇਹਨੂੰ ਕੰਪਲੀਟ ਕਰਕੇ, ਜਿਹੜਾ ਵੱਢ ਕੇ ਹੁਣ ਬਰਾਬਰ ਕਰਨਾ ਗਾ। ਇਹ ਦੋਨੇ ਬਰਾਬਰ ਹੋ ਜਾਣਗੇ ਫਿਰ ਕੱਸਦੇ ਆ ਟਰੈਕਟਰ ਤੇ ਤੁਹਾਨੂੰ ਟੋਟਲ ਲੁੱਕ ਚੈੱਕ ਕਰਾਉਣੇ ਆ। ਉਹਦੀ ਹੁਣ ਆਪਾਂ ਚੈੱਕ ਕਰ ਰਹੇ ਸੀਗੇ, ਦੇਖੋ ਸਹੀ ਆ ਜੀ। ਮੈਂ ਕਹਿੰਦਾ ਉਰੇ ਇੱਥੇ ਕਿਤੇ ਸਹੀ ਆ। ਤੇ ਹੋਇਓ ਜੀ ਮੜਿਆ ਪਰੇ ਹੋਇਓ ਜੀ, ਦਿਖਾਈਏ ਆਪਾਂ ਸਾਰਿਆਂ ਨੂੰ। ਦੇਖੋ ਤੁਸੀਂ ਕਰੋ ਚੈੱਕ। ਅੰਦਰੋਂ ਤਾਂ ਲੋਹੇ ਵਾਲਾ ਤਾਂ ਦਿਸਦਾ। ਹਾਂ ਲੋਹੇ ਵਾਲਾ ਤਾਂ ਆਪਣਾ ਦਿਸਣਾ ਹੀ ਨਹੀਂਗਾ, ਸਾਰਾ ਜਗਾੜ ਇੱਧਰ ਹੀ ਆ ਗਿਆ। ਤੇ ਚੈੱਕ ਕਰੋ ਸਿਰਾ ਹੋ ਗਿਆ ਨਾ ਜੀ। ਫਲੈਸ਼ ਲਾਇਓ ਮੜੀ ਆਪਦੇ ਵਾਲੀ ਇੱਧਰ ਹੋਰ ਕਰਿਓ, ਦੇਖੋ ਤੁਸੀਂ ਚੈੱਕ ਕਰੋ। ਤੇ ਆਹ ਦੇਖੋ ਬਸ ਸਿਰਾ ਹੋ ਗਿਆ। ਮੂਹਰੋਂ ਤਾਂ ਜਹਾਜ਼ ਹੀ ਲਾਦਾ, ਦਿਖਾਇਓ ਅੱਜ ਮੂਹਰੇ ਦਿਖਾਉਣੇ ਆ ਇੱਕ ਵਾਰ ਆਪਾਂ। ਕੱਲ ਨੂੰ ਦਿਖਾ ਲਈ ਹੁਣ, ਕੱਲ ਨੂੰ ਵੀ ਦਿਖਾਵਾਂਗੇ। ਤੇ ਇਧਰੋਂ ਚੈੱਕ ਕਰੋ ਇੱਕ ਵਾਰ ਸਿਰਾ। ਸਟਾਰਟ ਕਰਕੇ ਵੀ ਥੋੜੇ ਟਾਈਮ 'ਚ ਦਿਖਾਉਣੇ ਆ ਮੜਾ। ਜਿਹੜੀ ਉਹ ਵੈਲਡਿੰਗ ਰਹਿੰਦੀ ਉਹ ਕਰ ਲਈਏ। ਆਪਣਾ ਸਲਾਂਸਰ ਥੋੜਾ ਜਿਹਾ ਜਾਣੀ ਕਿ ਬੈਂਡ ਆਪਾਂ ਹੋਰ ਪਾਉਣਾ ਸੀਗਾ ਪਰਾਂ ਨੂੰ, ਤੇ ਉਸ ਕਰਕੇ ਆ ਦੇਖ ਲਓ ਤੁਸੀਂ ਆਪਾਂ ਕੱਟ ਕੇ ਇਹਦੇ 'ਚ ਹੁਣ ਹੋਰ ਥੋੜਾ ਜਿਹਾ ਇਹਨੂੰ ਇੱਧਰ ਨੂੰ ਕੀਤਾਗਾ। ਫਿਰ ਇਹ ਪੈਪ ਥੋੜੇ ਜਿਹੇ ਟੇਢੇ ਹੋ ਗਏ ਹੋਰ। ਤੇ ਟੇਢੇ ਕਰਨ ਦਾ ਵੀ ਕੋਈ ਰੀਜ਼ਨ ਆ ਉਹ ਤੁਹਾਨੂੰ ਬਾਅਦ 'ਚ ਦੱਸਾਂਗੇ। ਥੋੜਾ ਜਿਹਾ ਸ਼ੋਅ ਦੇ ਨਾਲ ਟੱਚ ਹੁੰਦਾ ਸੀ, ਮਾੜਾ ਜਿਹਾ ਮਾਈਨਰ ਜਿਹਾ ਹੁੰਦਾ ਸੀਗਾ, ਉਹ ਵੀ ਆਪਾਂ ਕਿਹਾ ਹੁਣ ਸ਼ੋਅ ਦੇ ਨਾਲ ਕਾਹਨੂੰ ਟੱਚ ਹੋਣ ਦੇਣਾਗੇ, ਇਹਨੂੰ ਸਿੱਧਾ ਹੀ ਕਰ ਦਈਏ। ਹੋ ਗਿਆ ਜੀ ਆਪਣਾ ਨਟ ਟੈਟ, ਬਸ ਇੱਕ ਨਟ ਰਹਿ ਗਿਆ, ਉਸ ਤੋਂ ਬਾਅਦ ਫਿਰ ਦਵਾਂਗੇ ਰੇਸਾਂ। ਦੇਖੋ ਤੁਸੀਂ ਆਹ ਸਲਾਂਸਰ ਹੋ ਗਿਆ ਜੀ ਆਪਣਾ ਤਿਆਰ। ਤੇ ਬਸ ਨਟ ਇੱਕ ਹੀ ਰਹਿ ਗਿਆ ਵਾ ਕਸਣਾ, ਕੱਸ ਕੇ ਫਿਰ ਸ਼ੋਅ ਨਹੀਂ। ਇੱਕ ਜਾਲੀ ਵੀ ਰਹਿ ਗਈ ਕਸਣੀ ਆਪਣੀ, ਆਹ ਪਈ ਆ ਇਹ ਜਾਲੀ ਵੀ ਆਪਾਂ ਖੋਲੀ ਸੀਗੀ ਕਿਉਂਕਿ ਇੱਥੋਂ ਹੀ ਚਾਬੀ ਨਹੀਂ ਨਾ ਪੈਂਦੀ ਸੀ, ਉਹ ਵੀ ਕਸਣੀ ਆ। ਫਿਰ ਕੱਸ ਕੇ
ਫਿਰ ਤੁਹਾਨੂੰ ਚਲਾ ਕੇ ਦਿਖਾਉਂਦੇ ਆ, ਫਿਰ ਨਾਲੇ ਸਮੋਕ ਸਿਸਟਮ ਚਲਾ ਕੇ ਦਿਖਾਵਾਂ ਥੱਲੇ ਨੂੰ ਹਜੇ ਜ਼ਿਆਦਾ ਵਧੀਆ ਲੱਗੂਗਾ ਹੈ ਨਾ ਜੀ, ਜੋ ਟਰੈਕਟਰ ਦੇ ਥੱਲੇ ਸਮੋਕ ਜਾਊਗੀ। ਅੱਗੇ ਤਾਂ ਆਹ ਨੂੰ ਜਾਂਦੀ ਸੀਗੀ ਉਹ, ਫਿਰ ਪਿੱਛੇ ਵੀ ਅੱਖਾਂ 'ਚ ਪੈਂਦੀ ਸੀ, ਨਾਲੇ ਇੱਥੇ ਵੀ ਜਾਣੀ ਕਿ ਆਪਣੇ ਵੀ ਮੂੰਹ ਤੇ ਆਉਂਦੀ ਸੀਗੀ ਸਮੋਕ। ਹੁਣ ਨਹੀਂ ਆਇਆ ਕਰੂ ਜੀ ਮਿੱਤਰੋ। ਸਲਾਂਸਰ ਰੈਡੀ ਹੋ ਚੁੱਕਿਆ ਹੈਗਾ। ਬਾਕੀ ਹੁਣ ਤੁਹਾਨੂੰ ਘਰੇ ਚੱਲ ਕੇ ਦਿਖਾਉਂਦੇ ਆ, ਕਿਉਂਕਿ ਉਰੇ ਥੋੜੀ ਜਿਹੀ ਲਾਈਟਿੰਗ ਘੱਟ ਆ ਨਾ, ਇਸ ਕਰਕੇ ਵਧੀਆ ਨਹੀਂ ਦਿਸ ਰਿਹਾ। ਤੇ ਬਾਕੀ ਪਹਿਲਾਂ ਆਪਾਂ ਕੱਢਣਾ ਉਰੇ ਰੂਟਾਵੇਟਰ। ਦੇਖ ਲਓ ਇਹਦਾ ਕੰਮ ਜਿਹੜਾ ਰਹਿੰਦਾ ਹੈਗਾ, ਜਾਣੀ ਕਿ ਅੱਜ ਹੋਇਆ ਨਹੀਂਗਾ। ਮਸ਼ੀਨ ਦਾ ਕੰਮ ਵੀ ਨਹੀਂ ਹੋਇਆ ਅੱਜ, ਸਲਾਂਸਰ ਦਾ ਹੀ ਕੰਮ ਹੋਇਆ। ਇੱਕ ਦਿਹਾੜੀ ਲੱਗ ਗਈ ਪੂਰੀ ਇਹਨੂੰ ਸਲਾਂਸਰ ਨੂੰ ਤਿਆਰ ਕਰਦੇ ਕਰਦੇ। ਤੇ ਇੱਕ ਤਾਂ ਪਹਿਲਾਂ ਦਾ ਸਮਾਨ ਨਹੀਂ ਮਿਲਿਆ ਸੀਗਾ, ਸਮਾਨ ਦਾ ਔਖਾ ਹੋ ਗਿਆ ਸੀਗਾ। ਫਿਰ ਸਮਾਨ ਅਸੀਂ ਦੂਰੋਂ ਲੈ ਕੇ ਆਏ ਜਾ ਕੇ ਕਿਤੋਂ, ਤੇ ਉਸ ਕਰਕੇ ਟਾਈਮ ਲੱਗ ਗਿਆ। ਤੇ ਬਾਕੀ ਹੁਣ ਚਲੋ ਫਿਰ ਤੁਹਾਨੂੰ ਦਿਖਾਉਂਦੇ ਆ ਚੱਲ ਕੇ, ਨਾਲੇ ਆਵਾਜ਼ ਸੁਣਾਉਂਦੇ ਆ ਇੱਕ ਵਾਰੀ ਹੁਣ ਸਟਾਰਟ ਕਰਕੇ ਤੁਹਾਨੂੰ। ਹਜੇ ਥੋੜਾ ਜਿਹਾ ਠੰਡਾ ਰੇਸ ਆਪਾਂ ਠਹਿਰ ਕੇ ਦਿੰਨੇ ਆ। ਤੇ ਘਰੇ ਪਹੁੰਚਦੇ ਸੀਗੇ ਆਪਾਂ, ਹੁਣ ਤੁਸੀਂ ਚੈੱਕ ਕਰ ਸਕਦੇ ਹੋਗੇ। ਖੜ ਜਾਓ ਮੈਂ ਰੇਸ ਦਿੰਨਾ। ਚਲੋ ਚੈੱਕ ਆਵਾਜ਼ ਆਉਂਦਾ ਨਾ, ਸਵਾਦ ਪੂਰਾ। ਤੇ ਹੁਣ ਤੁਹਾਨੂੰ ਇੱਕ ਵਾਰ ਸਮੋਕ ਚਲਾ ਕੇ ਦਿਖਾਉਂਦੇ ਆ। ਪਹਿਲਾਂ ਚਲਾਈ ਇੱਥੇ ਸਾਰੀ ਭਰਤਾ, ਇੱਕ ਵਾਰੀ ਮੈਂ ਉੱਤੇ ਬਹਿ ਕੇ ਚਲਾ ਕੇ ਦਿਖਾਉਣਾਗਾ ਤੁਹਾਨੂੰ ਸਮੋਕ ਹੁਣ। ਪੂਰਾ ਤੇ ਬਾਕੀ ਤੁਸੀਂ ਦੇਖ ਲਿਆ ਸਾਰਾ ਆਪਣਾ ਜੁਗਾੜ। ਤੇ ਸਲਾਂਸਰ ਕਿਦਾਂ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਹਨਤ ਬਹੁਤ ਆ ਗਈ ਯਾਰ ਇਹਨੂੰ ਤਿਆਰ ਕਰਨ ਤੇ। ਦੇਖੋ ਤੁਸੀਂ ਹਾਏ ਤਾਂ ਇਹ ਤੇ ਹਜੇ ਪਾਲਿਸ਼ ਵੱਜਣੀ ਆ। ਆਹ ਤਾਂ ਠੰਡੇ ਹੀ ਉੱਪਰਲਾ, ਕਿਉਂਕਿ ਇਹ ਨਾ ਸਟੀਲ ਥੱਲੇ ਆਉਂਦੀ, ਇੱਕ ਪੈਪ ਹੋਰ ਪਾਇਆ ਹੋਇਆ ਇਹਦੇ। ਤੇ ਥੋੜਾ ਹੀ ਗਰਮ ਹੋਇਆਗਾ, ਬਾਹਲਾ ਨਹੀਂ ਹੋਇਆ। ਦੇਖ ਇੰਨਾ ਕੁ ਤਾਂ ਹੋ ਹੀ ਜਾਂਦਾਗਾ। ਤੇ ਬਾਕੀ ਨਾ ਇਹ ਤੇ ਵੱਜਣਾ ਕੱਲ ਨੂੰ ਨਿਕਲ ਪਾਊਡਰ, ਉਹ ਆਪਣਾ ਲਿਆਂਦਾ ਪਿਆ ਹੈਗਾ ਘਰੇ। ਤੇ ਨਿਕਲ ਪਾਊਡਰ ਨਾਲ ਪੂਰੀ ਸਫਾਈ ਆ ਜੂਗੀ ਇਹਦੇ ਤੇ। ਜਿੱਦਾਂ ਆਹ ਦੇਖੋ ਤੁਸੀਂ, ਇਹ ਸਾਰਾ ਕੁਝ ਨਾ ਜਿਹੜਾ ਇਹ ਸਾਫ਼ ਹੋਣਾ। ਕੱਲ ਨੂੰ ਆਪਾਂ ਨਿਕਲ ਪਾਊਡਰ ਨਾਲ ਇਹਨੂੰ ਸਾਫ਼ ਕਰਾਂਗੇ, ਨਾਲੇ ਤੁਹਾਨੂੰ ਵੀ ਦਿਖਾਵਾਂਗੇ। ਬਾਕੀ ਕਮੈਂਟ ਕਰਨਾ ਨਾ ਭੁੱਲਿਓ, ਕਮੈਂਟ ਕਰਕੇ ਜ਼ਰੂਰ ਦੱਸਿਓ, ਕਿਉਂਕਿ ਬਹੁਤ ਮਿਹਨਤ ਆਈ ਆ ਸਲਾਂਸਰ ਬਣਾਉਣ ਤੇ। ਤੇ ਬਾਕੀ ਦੇਖੋ ਯਾਰ ਸਿਰਾ ਲੱਗ ਗਿਆ ਨਾ, ਦਿਹਾੜੀ ਲੱਗ ਗਈ ਪੁੱਤ। ਹਾਂ ਸਾਡੀ ਸਾਰੀ ਦਿਹਾੜੀ ਫੁੱਟ ਗਈ। ਇੱਕ ਤਾਂ ਪਹਿਲਾਂ ਅਸੀਂ ਸੋਚਣਾ ਸੀਗਾ ਵੀ ਕਿੱਦਾਂ ਕਰੀਏ, ਕੁਝ ਨਵਾਂ ਕਰਨਾਗਾ। ਤੇ ਇੱਕ ਮੈਂ ਜਿਹੜੇ ਸਿੰਘ ਸਿਮਰਨ ਬਾਈ ਦੇ ਟਰੈਕਟਰ ਤੇ ਲੱਗਿਆ ਹੋਇਆ ਨਾ, ਉਹ ਲੱਗਿਆ ਹੋਇਆ ਜਾਣੀ ਕਿ ਦੋਨੇ ਪੈਪ ਵਿੱਚ ਜਾਂਦੇ ਹੈਗੇ। ਆਪਣੇ ਸ਼ੋਅ ਦੇ ਵਿੱਚ ਨਹੀਂ ਜਾ ਸਕਦੇ ਸੀਗੇ ਦੋਨੇ ਪੈਪ, ਕਿਉਂਕਿ ਉਹ ਹੈਗਾ 53-10, ਆਪਣਾ 53-5। ਇਹਨਾਂ ਦੇ ਕੱਟ ਥੋੜ੍ਹਾ ਜਿਹਾ ਛੋਟਾ ਦਿੱਤਾ ਹੁੰਦਾ ਹੈਗਾ, ਇਸ ਕਰਕੇ ਇੱਥੋਂ ਦੀ ਬਾਹਰ ਕੱਢਿਆ ਗਿਆ। ਦੇਖੋ ਤੁਸੀਂ ਆਹ ਜੁਆਇੰਟ ਪਾਇਆ ਗਿਆ ਇੱਦਾਂ, ਤੇ ਇੱਥੋਂ ਆਪਾਂ ਮੋੜ ਤੇ ਥੋੜ੍ਹੇ ਥੱਲੇ ਨੂੰ। ਤੇ ਸਮੋਕ ਬਹੁਤ ਵਧੀਆ ਕਰਦਾ, ਥੱਲੇ ਨੂੰ ਸਮੋਕ ਛੱਡ ਦਿੰਦਾ ਸਾਰੇ, ਤੇ ਸਮੋਕ ਹੀ ਸਮੋਕ ਹੋ ਜਾਂਦੀ ਹੈ ਨਾ। ਅੱਛਾ ਵਧੀਆ ਲੱਗਦਾ ਨਾ। ਹਾਂ ਹਾਂ। ਤੇ ਬਸ ਹੁਣ ਆਪਾਂ ਇੱਕ ਤਾਂ ਥੰਬਨੇਲ ਖਿੱਚ ਲਈਏ, ਤੇ ਫਿਰ ਟਰੈਕਟਰ ਨੂੰ ਅੰਦਰ ਕਰ ਦਿਆਂਗੇ। ਇੱਕ ਚਾਚਾ ਮੇਰੀ ਫੋਟੋ ਖਿੱਚੂ ਘੈਂਟ ਜੀ, ਹੈ ਨਾ ਚਾਚਾ? ਲਓ ਵੀ ਮਿੱਤਰੋ ਟਰੈਕਟਰ ਆਪਾਂ ਅੰਦਰ ਕਰਤਾ, ਦੇਖ ਲਓ ਤੁਸੀਂ। ਤੇ ਅੰਦਰ ਦੇਖ ਲਓ ਧੂਆਂ ਧਾਰ ਕਰਿਆ ਪਿਆ ਹੈਗਾ। ਉਹ ਜਦੋਂ ਹੁਣ ਮੈਂ ਸਮੋਕ ਸਿਸਟਮ ਚਲਾਇਆ ਸੀ ਨਾ, ਉਹਦੇ ਕਰਕੇ ਹੋ ਗਿਆ। ਤੇ ਬਾਕੀ ਸਲਾਂਸਰ ਯਾਰ ਕਮੈਂਟ ਕਰਕੇ ਦੱਸਿਓ। ਮੈਂ 2 ਵਾਰ ਕਹਿਤਾ, ਹੁਣ ਤੀਜੀ ਵਾਰ ਕਹਿ ਰਿਹਾ। ਜ਼ਰੂਰ ਕਮੈਂਟ ਕਰਕੇ ਦੱਸਿਓ ਕਿੱਦਾਂ ਲੱਗਿਆ ਜੇ। ਬਸ ਤੇ ਚਾਚਾ ਕੀ ਕਹਿਣਾ ਚਾਹੇਗਾ? ਗੁੱਠਾ ਜਿਹਾ ਦਬਾ ਦਿਆ ਕਰੋ, ਲਾਇਕ ਕਰ ਦਿਆ ਕਰੋ। ਹਾਂ ਬਾਕੀ ਚਲੋ ਫਿਰ ਅੱਜ ਦੇ ਵਲੌਗ ਨੂੰ ਆਪਾਂ ਉਰੀ ਖਤਮ ਕਰਦੇ ਹਾਂ, ਤੇ ਮਿਲਦੇ ਆ ਫਿਰ ਅਗਲੇ ਵਲੌਗ ਦੇ ਵਿੱਚ ਕੱਲ੍ਹ ਨੂੰ। ਤੇ ਜਿਹੜਾ ਅੱਜ ਫੋਰਡ ਦਾ ਕੰਮ ਯਾਰ ਫੇਰ ਰਹਿ ਗਿਆ, ਕਿਉਂਕਿ ਜੌਂਡੀਅਰ ਦਾ ਕਰਾਉਣ ਲੱਗ ਗਏ ਸੀਗੇ। ਤੇ ਫੋਰਡ ਦਾ ਆਪਾਂ ਕੱਲ੍ਹ ਨੂੰ ਨਹੀਂ ਪਰਸੋਂ ਨੂੰ ਕਰਾਵਾਂਗੇ। ਕੱਲ੍ਹ ਨੂੰ ਆਪਾਂ ਨੂੰ ਕੋਈ ਕੰਮ ਸੀਗਾ ਘਰੇ ਮੈਨੂੰ, ਤੇ ਇਸ ਕਰਕੇ ਆਪਾਂ ਪਰਸੋਂ ਨੂੰ ਫੋਰਡ ਦਾ ਕਰਾਵਾਂਗੇ। ਤੇ ਫਿਰ ਤੇ ਕੱਲ੍ਹ ਨੂੰ ਜਿਹੜੀ ਆਪਣੀ ਮਸ਼ੀਨ ਤੇ ਰੂਟਾਵੇਟਰ ਆ ਉਹ ਸੈੱਟ ਹੋ ਜਾਣਗੇ। ਤੇ ਕੱਲ ਪਰਸੋਂ ਨੂੰ ਫਿਰ ਜਦੋਂ ਆਪਾਂ ਫੋਰਡ ਦਾ ਕਰਾਉਣ ਜਾਵਾਂਗੇ, ਫੋਰਡ ਵੀ ਲੈ ਆਵਾਂਗੇ ਉੱਥੋਂ, ਤੇ ਆਪਣਾ ਸਮਾਨ ਵੀ ਲਿਆਵਾਂਗੇ। ਤੇ ਬਾਕੀ ਆਪਾਂ ਜੌਂਡੀਅਰ ਦਾ ਇੱਕ ਤਾਂ ਯਾਰ ਹੁਣ ਸਰਵਿਸ ਰਹਿ ਗਈ, ਸਰਵਿਸ ਆਪਾਂ 3-4 ਦਿਨਾਂ 'ਚ ਕਰਾ ਦਾਂਗੇ। ਤੇ ਫਿਰ ਉਸ ਤੋਂ ਬਾਅਦ ਓਕੇ ਹੋ ਜਾਊਗਾ, ਓਕੇ ਰਿਪੋਰਟ ਹੋ ਜੂ ਸਾਰੇ ਕੰਮ ਦੀ। ਤੇ ਇੱਕ LED ਸਕਰੀਨ ਵਾਲੇ ਵੀ ਸੋਚ ਰਹੇ ਹੈਗੇ, ਉਹ ਵੀ ਜਲਦੀ ਲੈ ਕੇ ਆਵਾਂਗੇ ਮੋਡੀਫਿਕੇਸ਼ਨ LED ਸਕਰੀਨ ਦੀ। ਤੇ ਬਸ ਇੱਦਾਂ ਹੀ ਸਪੋਰਟ ਕਰੋ। ਤੇ LED ਸਕਰੀਨ ਵੀ ਆਪਾਂ ਲਵਾ ਦੇਣੀ ਹੈਗੀ 3-4 ਦਿਨਾਂ ਦੇ ਵਿੱਚ। ਕਈ ਫਿਰ ਨਵੇਂ ਬਲੌਗ ਦੇ ਵਿੱਚ ਮਿਲਦਾ ਕੱਲ੍ਹ ਨੂੰ। ਤੇ ਫਿਰ ਲਾਈਕ ਕਰ ਦਿਓ ਵੀਡੀਓ ਨੂੰ, ਤੇ ਸਬਸਕ੍ਰਾਈਬ ਕਰ ਦਿਓ, ਬਹੁਤ ਜ਼ਰੂਰੀ ਹੈ ਸਬਸਕ੍ਰਾਈਬ ਕਰਨਾ। ਮਿਲਦੇ ਆ ਕੱਲ੍ਹ ਨੂੰ।